ਜੁਗਾ ਤਾਂ ਕੋਟੀਆਂ ਪਾ ਪਾ ਕੇ ਯਾਦ ਕਰਿਆ ਕਰਨੇ ਨਹੀਂ ਉਹ ਗੱਲ ਨਹੀਂ ਆ ਦੇਖ ਕਿੰਨੀ ਸੋਹਣੀ ਲੱਗਦੀ ਹੈ ਨਾ ਲੱਦਨ ਹਾਂ ਮਸਤੇ ਜੀ ਮਸਤੇ ਜੀ ਚਾਰ ਜੀ ਲਾਈ ਰੱਖੋਗੇ ਹੁਣ ਤੁਸੀਂ ਵੇਖਤਾ ਲੈਣੇ ਹੋ ਨਮਸਤੇ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਛੋਟੇ ਵੱਡਿਓ ਅਤੇ ਬੱਚਿਓ ਬੁੜਿਓ ਬੁੜਿਓ ਜੋ ਵੀ ਵੇਖਦੇ ਹੋ ਵੀਡੀਓ ਸਾਰਿਓ ਤਾਂ ਕੋਈ ਬੁੱਢੇ ਠੇਰੇ ਕੋਈ ਬੱਚੇ ਕੋਈ ਕੁੜੀਆਂ ਕੋਈ ਮੁੰਡੇ ਕੋਈ ਭਾਈ ਕੋਈ ਭੈਣਾਂ ਅਤੇ ਕੋਈ ਮਾਤਾ ਸਾਡੀ ਅਤੇ ਕੋਈ ਸਾਡੇ ਬਜ਼ੁਰਗ ਅਤੇ ਜੋ ਵੀ ਵੀਡੀਓ ਦੇਖੀ ਜਾਂਦੇ ਹੋ ਸਾਰਿਆਂ ਨੂੰ ਪਿਆਰ ਭਰੀ ਨਮਸਤੇ ਅਤੇ ਸਤਿ ਸ਼੍ਰੀ ਅਕਾਲ ਅਤੇ ਰਾਮ ਰਾਮ ਅਤੇ ਵੀਡੀਓ ਹੋ ਗਿਆ ਸ਼ੁਰੂ ਵੀਡੀਓ ਨੂੰ ਕਰ ਦਿਓ ਲਾਈਕ ਸ਼ੇਅਰ ਕਮੈਂਟ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਹੋ ਅਤੇ ਨਵਿਆਂ ਦੀ ਜਾਣਕਾਰੀ ਵਾਸਤੇ ਅਸੀਂ ਦੱਸ ਦਈਏ ਪਿੰਡ ਸਾਡਾ ਗਣੇਸ਼ਗੜ੍ਹ ਜ਼ਿਲ੍ਹਾ ਸ਼੍ਰੀ ਗੰਗਾਨਗਰ ਰਾਜਸਥਾਨ ਇਹ ਤਾਂ ਸਾਡਾ ਐਡਰੈਸ ਹੈ ਅਤੇ ਜਿਹੜਾ ਅਸੀਂ ਕਈ ਵਾਰੀ ਕਈ ਵੀਡੀਓ 'ਚ ਦੱਸ ਦਿੰਦੇ ਹਾਂ ਤਾਂ ਲੈ ਵੀ ਬਾਹਰ ਹੈ ਪਿੰਕੂ ਚਲਾਈ ਜਾਂਦਾ ਚੱਕਰੀਆਂ ਮਤਲਬ ਉਹ ਜਿਵੇਂ ਮਾੜਾ ਮੋਟਾ ਵਧੀਆ ਖੱਟਿਆ ਲੋਹਾ ਜਿਹਾ ਲਾਉਣ ਵਾਸਤੇ ਗਲੈਂਡਰ ਚਲਾਉਂਦਾ ਬਲੈਂਡਰ ਹੁੰਦਾ ਕਿ ਗਲੈਂਡਰ ਹੁੰਦਾ ਮੈਂ ਤਾਂ ਗਲੈਂਡਰ ਹੀ ਕਹਿ ਦਿੰਦੀ ਹਾਂ ਕਹਿੰਦੇ ਬਲੈਂਡਰ ਹੁੰਦਾ ਤਾਂ ਚੱਲ ਜੋ ਵੀ ਹੁੰਦਾ ਤਾਂ ਫਿਰ ਮੈਂ ਵੀਡੀਓ ਬਣਾਉਂਦੀ ਹਾਂ ਲੁੱਕ ਕੇ ਕਿਉਂਕਿ ਬਾਹਰ ਤਾਂ ਪਿੰਕੂ ਪਾਰ ਪੈਣ ਹੀ ਨਹੀਂ ਦਿੰਦਾ ਜੇ ਕਹੀਏ ਉਹਨੂੰ ਉਦੋਂ ਜ਼ਿਆਦਾ ਭਜਾਉਂਦਾ ਚੱਕਰੀਆਂ ਤਾਂ ਫਿਰ ਮੈਂ ਅੰਦਰ ਆ ਕੇ ਅਤੇ ਲੁੱਕ ਕੇ ਵੀਡੀਓ ਬਣਾਉਂਦੀ ਹਾਂ ਤਾਂ ਹੁਣ ਕਈਆਂ ਦਾ ਮੈਨੂੰ ਕਹਿਣਾ ਕਿ ਵੀ ਤੂੰ ਕੈਮਰੇ ਬੰਨੀ ਚੱਕਿਆ ਕਰ ਕੈਮਰੇ ਬੰਨੀ ਤਾਂ ਮੈਂ ਤਾਂ ਚੱਕਾਂ ਦੇ ਜੇ ਚੱਲ ਐਵੇਂ ਕਰਕੇ ਠਿਸ਼ੂ ਇੱਕ ਫੋਟੋ ਹੀ ਖਿਚਾਉਣੀ ਹੈ ਮੈਂ ਅਤੇ ਚੱਲ ਫਿਰ ਕੈਮਰੇ ਬੰਨੀ ਚੱਕਾਂ ਮੈਂ ਤਾਂ ਬਣਾਉਣਾ ਹੈਗਾ ਲੋਕ ਮੈਂ ਨੀਵੀਂ ਵੀ ਉੱਚੀ ਵੀ ਇੱਧਰ ਵੀ ਉੱਧਰ ਵੀ ਦੇਖ ਸਕਦੀ ਹਾਂ ਬਈ ਤਾਂ ਚਲੋ ਜੀ ਲੱਡੂ ਗੋਪਾਲ ਨੂੰ ਲੈ ਕੇ ਚੱਲਦੇ ਹਾਂ ਬਾਹਰ ਨੂੰ ਅਤੇ ਸਾਰੇ ਵੀਡੀਓ ਦੇਖਿਆ ਕਰੋ ਫੁੱਲ ਤਾਂ ਮੈਂ ਹੁਣ ਪਹਿਲਾਂ ਸ਼ੁਰੂ 'ਚ ਵੀਡੀਓ 'ਚ ਆ ਜਾਂ ਉਸ ਤੋਂ ਬਾਅਦ ਪਤਾ ਨਹੀਂ ਵੀ ਮੈਂ ਸਾਰੇ ਵੀਡੀਓ 'ਚ ਆਵਾਂ ਕਿ ਨਾ ਆਵਾਂ ਇਸ ਕਰਕੇ ਮੈਂ ਸੋਚਦੀ ਹਾਂ ਸ਼ੁਰੂ ਵਾਲੇ ਚੱਲ 2 ਮਿੰਟ ਹੈ ਜਿਹੜੇ ਮੈਂ ਵੀਡੀਓ ਬਣਾ ਦਿਆਂ ਅਤੇ ਫਿਰ ਮੈਂ ਐਂਡ 'ਤੇ ਐਂਡ ਕਰਨ ਵਾਸਤੇ ਆਉਂਦੀ ਹੁੰਦੀ ਹਾਂ ਬਾਕੀ ਫਿਰ ਮੈਂ ਹੋਰਾਂ ਦਾ ਹੀ ਬਣਾਉਂਦੀ ਰਹਿੰਦੀ ਹਾਂ ਤਾਂ ਸਾਡਾ ਡੇਰੇ ਵਾਲਾ ਵੀਡੀਓ ਤੁਹਾਨੂੰ ਕਿਹੋ ਜਿਹਾ ਲੱਗਿਆ ਤੁਸੀਂ ਕਮੈਂਟ ਕਰਕੇ ਦੱਸਿਓ ਅਤੇ ਸ਼ਨੀ ਮੰਦਰ ਦੇ ਵਿੱਚ ਖੁੱਲ੍ਹਾ ਸੱਦਾ ਤੁਹਾਨੂੰ ਮੱਥਾ ਟੇਕਣ ਵਾਸਤੇ ਮਿੱਤਰੋ ਚੁੱਲ੍ਹੇ ਲਾ ਦੀ ਤੂੰ ਮੁਰਤ ਕਰਨ ਲੱਗੇ ਹਾਂ ਬਾਈ ਕਹਿੰਦਾ ਚੁੱਲ੍ਹਾ ਲਾ ਲਓ ਅਤੇ ਨਵਾਂ ਚੁੱਲ੍ਹਾ ਰੱਖ ਦਿੱਤਾ ਦਿੱਤਾ ਸਰਕਾਰ ਤਾਂ ਦੇ ਦਿੰਦੀ ਫਿਰ ਪੈਸੇ ਜੇ ਲਾਉਣੇ ਪੈਂਦੇ ਚੱਲ ਮੋਦੀ ਨੂੰ ਪੁਰਾਣਾ ਇਹਦੇ ਵਿੱਚ ਰੱਖਦੀ ਹੈ ਪਹਿਲੀ ਵਾਰੀ ਹੱਕ ਮਿਲਿਆ ਸਾਨੂੰ ਇੱਕ ਸਾਡਾ ਮੋਦੀ ਬਣੇ ਰਹਿ ਹਾਂ ਇੱਕ ਸਾਨੂੰ ਲੈਟ ਵਾਲਾ ਬਿੱਲ ਨਹੀਂ ਆਇਆ ਜੀ ਐ ਤਾਂ ਮੇਰੇ ਖਾਤੇ 'ਚ ਪੈਸੇ ਆ ਗਏ ਸੀਗੇ ਕਰੋਨਾ ਵੇਲੇ ਮੰਮੀ ਨੂੰ 1500 ਰੁਪਇਆ ਭੇਜਿਆ ਵੀ ਖਾਤਾ ਮੈਂ ਕਰਾਇਆ ਪੈਸੇ ਮੰਮੀ ਨੂੰ ਭੇਜ ਲੈ ਵੀ ਲੈ ਮੈਂ ਲਾਵਾਂ ਤੂੰ ਲਾ ਹਿੰਮਤ ਨਾਲ ਤੇ ਅਸੀਂ ਮਿਸਤਰੀ ਜੀ ਨੂੰ ਲਾਉਣੇ ਆ ਲੈ ਮਿੱਤਰੋ ਤੁਸੀਂ ਵੀ ਸਿੱਖ ਲਿਓ ਵੀ ਨਵੇਂ ਚੁੱਲ੍ਹੇ ਨਾਲ ਕੀ ਕੀ ਫੰਕਸ਼ਨ ਮਿਲਦੇ ਆ ਅਤੇ ਕਿਵੇਂ ਇਹਨੂੰ ਲਾਈਦਾ ਅੱਜ ਅਸੀਂ ਤੁਹਾਨੂੰ ਸਾਰਾ ਸਿਖਾ ਦਾਂਗੇ ਇੱਕ ਹੋਰ ਸਿਖਾਵਾਂਗੇ ਤੁਹਾਨੂੰ ਅਸੀਂ ਕੱਲ੍ਹ ਨੂੰ ਵੀ ਗੈਸ ਸਿਲੰਡਰ ਦੇ ਵਿੱਚ ਕਿੰਨਾ ਗੈਸ ਹੈ ਉਹ ਚੈੱਕ ਕਰਨਾ ਅਤੇ ਮੰਮੀ ਤੁਹਾਨੂੰ ਚੈੱਕ ਕਰਕੇ ਵਿਖਾਊਗੀ
ਵੀ ਤੁਸੀਂ ਬਿਨਾਂ ਕੰਡੇ ਤੋਂ ਚੈੱਕ ਕਰ ਸਕਦੇ ਹੋ। ਅਸੀਂ ਟ੍ਰਿਕ ਦੱਸਾਂਗੇ ਕੱਲ੍ਹ ਨੂੰ, ਕੱਲ੍ਹ ਵਾਲਾ ਵੀਡੀਓ ਸਾਡਾ ਤੁਸੀਂ ਜ਼ਰੂਰ ਵੇਖਿਓ, ਪਰਸੋਂ ਆਊਗਾ ਜਿਹੜਾ ਲੰਮੀਆਂ ਤਰੀਕਾ ਦੇ ਦੇ। ਹਾਂ, ਕਿਉਂਕਿ ਅੱਜ ਸਾਨੂੰ ਟਾਈਮ ਹੈ ਨਹੀਂ, ਪਾਪਾ ਸਾਡਾ ਗਿਆ ਪਾਣੀ ਲੋੜ। ਕੀ ਕਹਿੰਦਾ ਕਰ ਲਿਆ ਤਿਆਰੀ? ਕੀ ਕਹਿੰਦਾ? ਲਓ ਮਿੱਤਰੋ, ਲੱਤਾਂ ਇਹਦੇ ਲਾਤੀਆਂ। ਕੱਲ੍ਹ ਤਾਂ ਤੂੰ ਮੇਰੀ ਫੋਟੋ ਖਿੱਚੀ ਨਹੀਂ, ਤੈਨੂੰ ਇੰਨਾ ਕਿਹਾ। ਕੱਲ੍ਹ ਮੇਰੀ ਕੋਈ ਗਲਤੀ ਸੀ, ਤੁਸੀਂ ਵੀ ਲਿਆਓ, ਮੇਰੇ ਮੂੰਹ ਚਾਰ ਜੀ ਲਾਈ ਰੱਖੋਗੇ ਹੁਣ ਤੁਸੀਂ ਵੇਖ ਤਾਂ ਲੈਣੇ ਹੋ। ਮੇਰੇ ਕੋਲ ਤਾਂ ਦੋ ਤਿੰਨ ਹੈਗੇ, ਮੈਂ ਨਾਕਾ ਲਾ ਲੈਣਾ। ਅੱਜ ਜਾਂ ਤਾਂ ਚੁੱਲ੍ਹਾ ਨੀ ਤੇ ਜਾਂ ਫਿਰ ਪਟਾ ਨੀ। ਲੈ ਹੁਣ ਲਾਊਗਾ ਮਿੱਤਰ ਲੱਤਾਂ, ਆਹ ਉੱਤੇ ਰੱਖਣ ਵਾਲੀ ਟੋਪੀ, ਆਹ ਵੀ ਨਵੀਂ ਨਿਕਲੀ ਹੋਈ, ਇਹਦੇ ਨਾਲ ਤਾਂ ਚੁੱਲ੍ਹਾ ਚੁੱਲ੍ਹਾ ਬਣਨਾ। ਕਸਤਾ ਹੁਣ ਲਾਵਾਂਗੇ ਅਸੀਂ ਨਲਕੀ, ਅਸੀਂ ਤਾਂ ਕੀ ਮਿੱਤਰ ਹੀ ਲਾਊਗਾ। ਉਹ ਸਾਡੇ ਵਾਲਾ ਵੱਡਾ ਚੁੱਲ੍ਹਾ ਹੈ ਤੇ ਆਹ ਸਾਡਾ ਨਿੱਕਾ ਚੁੱਲ੍ਹਾ ਹੈ। ਆਹ ਤੂੰ ਬੀਬੀ ਕੇ ਘਰੋਂ ਲਿਆਇਆ ਸੀ ਨਾਲ? ਅੱਛਾ, ਫਿਰ ਗਿਣਵੇਂ ਦਿਨਾਂ 'ਚ ਹੀ ਹੋ ਜਾਊਗਾ। ਲੈ ਵੀ ਮਿੱਤਰ ਇੱਕ ਉਹ ਪਿਆ, ਤਿੰਨ ਹੈ ਸਾਡੇ ਕੋਲ, ਤਿੰਨੋਂ ਨੀ ਚੀਜ਼ ਬੰਦ ਕਰਿਆ ਮਗਰੋਂ। ਇਹ ਮੰਨਦਾ ਨੀ ਹੈ, ਇਹ ਜਿੰਨਾ ਚਿਰ ਕੋਈ ਨੁਕਸਕਾਰ ਨਾ ਕਰਦੇ ਨਾ। ਚੱਲ ਵੀ ਮਿੱਤਰ ਹੋ ਜਾ ਖੜਾ, ਬਹੁਤ ਬਹੁਤ ਤੁਸੀਂ ਜ਼ਿੰਮੇਵਾਰੀ ਨਿਭਾਈ ਅੱਜ ਤਾਈ। ਹਾਂਜੀ, ਚੁੱਲ੍ਹਾ ਜਾਏ ਤਾਂ ਛੋਟਾ ਜਾਈਏ ਮਿੱਤਰ, ਨਹੀਂ ਲੈਟਰ ਲੂਟਰ ਨਹੀਂ ਮਿਲਿਆ ਉਹਦੇ ਵਿੱਚ ਮੈਂ ਚੁੱਲ੍ਹਾ ਚੱਕੀ ਖੜਾ ਐਵੇਂ ਦੇਖਿਆ ਵੀ ਮਵੀਸ਼ਾ ਬਾਣੀਆਂ ਹੋਣ ਲੱਗ ਗਈਆਂ ਤੇ ਉਹ ਮੈਨੂੰ ਜਗਦਾ ਹੀ ਨਹੀਂ ਦੀਂਦਾ। ਜਾਗਿਆ ਉਹ ਵੀ ਪਹਿਲੀ ਵਾਰ ਜਗਿਆ, ਨਵੀਂ ਬਹੂ ਵੀ ਜਿੰਨਾ ਚਾਹ ਚੜਿਆ ਲੋਕਾਂ ਨੂੰ ਹੈ, ਆ ਨਹੀਂ ਇਹਦੇ 'ਚ ਪੈਂਦਾ। ਲੈ ਵੀ ਸਾਡੇ ਚੁੱਲ੍ਹੇ ਮੂਹਰੇ ਡੱਬਾ ਵੀ ਛੋਟਾ ਪੈ ਗਿਆ ਮੋਦੀ ਵਾਲਾ। ਮਹਿਲਾਓਂ ਕੋ ਮਿਲਾ ਸਨਮਾਨ, ਉਹ ਮੈਨੂੰ ਪਤਾ ਨਹੀਂ ਇਹਦੇ 'ਚ ਨਹੀਂ ਵੜਦਾ, ਇਹਨੂੰ ਫਿਰ ਇੱਧਰ ਲਪਾਈ ਵਾਲੇ ਅੰਦਰ ਅਲਮਾਰੀ 'ਚ ਰੱਖਿਆ। ਚੱਕ ਲਿਆ, ਲੈ ਚੱਲ ਲੈ ਜਾ, ਤੇ ਉਹ ਖਰਾਬ ਕਰ ਹੋ ਜਾਣਾ ਨਾ। ਲੈ ਤਾਂ ਰੱਖ, ਆ ਕਹਿ ਤੂੰ ਫਿਰ ਲੈ ਜੀ, ਇੱਕ ਵਾਰੀ ਪਹਿਲਾਂ ਲਫਾਫਾ ਚੜਾ ਕੇ ਵੇਖਦੇ ਆ ਫਿਰ ਧੋਣਗੇ।
ਸਾਰਾ ਸਮਾਨ ਹੀ ਸਿੱਟਤਾ। ਮੈਂ ਫਿਰ ਉਹੀ ਜਾਣ ਜਨਾਨੀਆਂ ਤੁਹਾਡੇ ਪਾਪੇ ਦੀ ਤੂੰ ਬਹੂ ਹੈ ਕੜੇ ਕੁੜੇ ਨੀ ਖੋਲੇ ਹੋਣੇ, ਚਲੋ ਉਹਨਾਂ ਨੂੰ ਉਹ ਨੀ ਉਹ ਇੱਥੇ ਤਾਂ ਜਵਾਕ ਸਿਰ ਭੰਨੀ ਜਾਣਗੇ ਮੇਰਾ। ਇਸ 'ਤੇ ਪੂਰਾ ਵੀ ਨਹੀਂ ਹੁੰਦਾ, ਆਹ ਉੱਤੇ ਸਿੱਟੂਗੀ ਲਗਨੀ ਖਿੱਚ, ਬਚ ਗਿਆ ਲਗਨੀ ਸਿੱਟ ਦੂਗੀ ਉੱਤੇ। ਤੂੰ ਰੱਖ ਰੁੱਖ ਲਈ ਭਰਾ ਪੀੜੋ ਲੈ ਵੀ ਮੰਮੀ 'ਤੇ ਵੱਜ ਗਈ ਸੱਟ, ਮੈਂ ਹੁਣ ਕਿੱਥੇ ਰੱਖਾਂ ਇਹ ਸਾਡਾ ਕਬਾੜ ਪਿਆ ਸਾਰਾ ਕੁਛ ਐਵੇਂ ਰੁਗੜਦੂ ਸਮਾਨ ਸਾਰਾ ਇੱਥੇ ਸਿੱਟ ਦਿੰਦੇ ਆ। ਮੇਰੀ ਗੱਲ ਸੁਣੋ, ਚਲੋ ਜੀ ਜਵਾਕਾਂ ਨੂੰ ਵਿਕਟਾਂ ਦੇ ਦਿਆਂਗੇ ਤੇ ਹੁਣ ਬਣਾਵਾਂਗੇ ਅਸੀਂ ਮਿੱਠੇ ਚੌਲ। ਬਣਾ ਹੈ ਗੁੜ ਵਾਲੇ ਚਾਵਲ ਹੈ, ਲਾਪਸੀ ਨਹੀਂ ਹੈ, ਮੂੰਹ ਕਰ ਲੋ ਲਾਪਸੀ ਕਾ ਸਾ। ਇਹ ਤਾਂ ਗੁੜ ਵਾਲੇ ਚਾਵਲ ਹੈ, ਸਾਡੇ ਬਾਗੜੀ ਲੋਕ ਕਹਿੰਦੇ ਹੈ ਕਿ ਮੂੰਹ ਕਰ ਰਿਹਾ ਲਾਪਸੀ ਗੋਸੋ। ਇਹ ਸਾਈਡ ਬਣ ਗਈ ਸਾਡੀ ਚਾਏ ਅਤੇ ਅੱਪੂ ਆ ਗਏ ਸਕੂਲ ਚੋਂ ਚੁੱਲੋ, ਦੀਦੀ ਕਹਿੰਦੀ ਚੁੱਲੋ, ਮੂੰਹ ਤਾਂ ਦਿਖਾ ਦੇ ਖੜਾ ਰਹਿ ਕੇ ਚੁੱਦੀ ਜਾਂਦਾ। ਲੈ ਸੂਤ ਕਰੀ ਮਾੜੇ, ਲੈ ਬੀਬੀ ਨੇ ਬਣਾਤੀ ਇੱਕ ਹੋਰ ਕੋਟੀ ਸੁੱਚੈਨ ਦੀ। ਇਹ ਕੋਟੀ ਬਣਾਉਣ ਦਾ ਮਕਸਦ ਨੀ ਬੁੜੀ ਦਾ, ਮਕਸਦ ਇਹ ਹੈ ਵੀ ਜੇ ਮੈਨੂੰ ਕੁਛ ਉਹ ਹੋ ਜੂਗਾ ਤਾਂ ਕੋਟੀਆਂ ਪਾ ਪਾ ਕੇ ਯਾਦ ਕਰਿਆ ਕਰਨੀ। ਨਹੀਂ ਉਹ ਗੱਲ ਨਹੀਂ, ਹਾਂ ਵੀ ਪਾ ਲੈ ਪੱਛਮ ਪਾਰੀ ਆਈ ਹੈ
ਆਪਾਂ ਛਮਾ ਕੇ ਸੋਹਣੀ ਬਸ ਇਹ ਜਾ ਲੱਗਿਆ ਦੀਦਾ ਬਣਾਉਣ ਤੇ ਮੁੜ ਕੇ ਬਣਾ ਹੀ ਗਏ ਅੱਗੋ ਨਾ ਅੱਗੋ ਅੱਗੋ ਨਾ ਅੱਗੋ ਨਹੀਂ ਹੁਣ ਆਹ ਬਣਾਉਣ ਨੂੰ ਕੀ ਸੀ ਤੈਨੂੰ ਤੇ ਦੋ ਤਿੰਨ ਤਾਂ ਬਣਾ ਲਈਆਂ ਹਾਂ ਮੈਂ ਸੋਚਿਆ ਵੀ ਚਲੋ ਆਹ ਬਣਾ ਲੈ ਇੱਕ ਹੋਰ ਘਰੇ ਪਾਉਣ ਵਾਲੀ ਜੇਬਾਂ ਵਾਲੀ ਕੋਟੀ ਐਂ ਕਰਕੇ ਤੇ ਜੇਬਾਂ ਹੋਣਗੀਆਂ ਨਾ ਐਂ ਪਾਲੇ ਚਗਲਾ ਹੱਥ ਪਾ ਲੈਂਦਾ ਪੂਰੇ ਹੱਥ ਬਹੁਤ ਠੱਡਦੇ ਆ ਤੇ ਹੱਥ ਪਾ ਲੈਂਦਾ ਅਗਲਾ ਤਾਂ ਕਰਕੇ ਸੋਹਣੀ ਲੱਗਦੀ ਆ ਦੇਖ ਕਿੰਨੀ ਸੋਹਣੀ ਲੱਗਦੀ ਹਨਾ ਲੱਦਣ ਹਾਂ ਮਸਤੇ ਜੀ ਲੱਗਣ ਦੀ ਵੀ ਮਸਤੇ ਸਾਰਿਆਂ ਨੂੰ ਬਾੜੀ ਚ ਚੱਲਦੀ ਹੈ ਟੂਟੀ ਕੀ ਕਹਿੰਦਾ ਆ ਦੇਖੋ ਭਿੰਡੀਆਂ ਉੱਗ ਗਈਆਂ ਸਾਡੇ ਆ ਦੇਖੋ ਬਾਰੀਕ ਪੌਦੇ ਮਾਰੀ ਬਾੜੀ ਮੈਂ ਫੁੱਲ ਬਾੜੀ ਰੇ ਸੋ ਰੈਂਗ ਮਰੂਓ ਮਰ ਕੇ ਗੋ ਸੋ ਰੈਂਗ ਮਰੂਓ ਵੀ ਹੈਗਾ ਇਹਦੇ 'ਚ ਅਤੇ ਪਰ ਹਜੇ ਉੱਗਰੇ ਨਹੀਂ ਬੀ ਇਹਦਾ ਕੀ ਕਰੇਗਾ ਡੱਬੇ ਦਾ ਕੀ ਕਰੇਗਾ ਬੈਟ ਨਹੀਂ ਇਹ ਚਾਹੁੰਦਾ ਬੈਠ ਇਹ 'ਚ ਆਉਂਦਾ ਕੋਈ ਨਹੀਂ ਆਉਂਦਾ ਬੈਠ ਲੰਮਾ ਹੁੰਦਾ ਅਤੇ ਇਹ ਛੋਟਾ ਇਹ ਤਾਂ ਤੁਸੀਂ ਖੜ ਕੇ ਵਿਕਟਾਂ ਦਾ ਕੰਮ ਤਾਂ ਦੇ ਦੂਰ ਵਿਕਟਾਂ ਦਾ ਕੰਮ ਫਿਰ ਟੇਪ 'ਚ ਪਾ ਲਿਓ ਜਾਂ ਦੋ ਤਿੰਨ ਜਗ੍ਹਾ ਤੋਂ ਇਹਨੂੰ ਖੁੱਲ੍ਹ ਲਿਓ ਹਾਂ ਇਹ ਤਾਂ ਖੁੱਲ੍ਹਦਾ ਵਿਚਲਾ ਖੁੱਲ੍ਹਾ ਵਿਚਲਾ ਉੱਪਰ ਸਾਈਡ ਵਿਚਲਾ ਖੁੱਲ੍ਹਾ ਹੈ ਬੰਨਣਾ ਪਊਗਾ ਦੇਖ ਖੁੱਲ੍ਹਾ ਹੈ ਰੱਡ ਅੱਡ ਕਿਲਰ ਦੇ ਕਰਨਗੇ ਸਾਡੇ 'ਚ ਹੈਂ ਦੋ ਤਿੰਨ ਜਗ੍ਹਾ ਤੋਂ ਖਾਂਦੇ ਉਹ ਮੰਮੀ ਇੱਕ ਗੱਲ ਸੁਣ ਇਹਨੂੰ ਇੱਧਰ ਅਤੇ ਇਹਨੂੰ ਇੱਧਰ ਇੰਨਾ ਨਹੀਂ ਇਹ ਚੱਲਦਾ ਇੱਧਰ ਉੱਧਰ ਪਾਟ ਜੂਗਾ ਦੋਨਾਂ ਨੂੰ ਜੋੜ ਕੇ ਬੰਨ ਲੈ ਮਜ਼ਬੂਤੀ ਚਾਹੁੰਦਾ ਤੇ ਇਹਦੀ ਕਿਵੇਂ ਮਾਰਦਾ ਇਹਨਾਂ ਦੋਨਾਂ ਨੂੰ ਜੋੜ ਕੇ ਨਾ ਮੰਨ ਲਾ ਦੇਖੋ ਵੀ ਅੱਜ ਕੱਲ੍ਹ ਇਸੇ ਬਾਰੇ ਮੈਂ ਵੀਡੀਓ ਬਣਾਈ ਜਾਂਦੀ ਹੈ ਵੀ ਸਾਰਿਆਂ ਨੂੰ ਪਤਾ ਲੱਗ ਜੇ ਜਵਾਕ ਕਿੰਨੇ ਜਿੱਦੀ ਹੈ ਜਵਾਕਾਂ ਦੀ ਸਿਹਤ 'ਤੇ ਕੋਈ ਅਸਰ ਨਹੀਂ ਹੁੰਦਾ ਵੀ ਕੋਈ ਵੱਡਾ ਕਹੀ ਜਾਂਦਾ ਕੋਈ ਛੋਟਾ ਕਹੀ ਜਾਂਦਾ ਇੱਕ ਸਾਡੇ ਜ਼ਮਾਨੇ ਹੁੰਦੇ ਸੀ ਤਾਂ ਆਗਿਆ ਹੁੰਦੀ ਸੀ ਮਤਲਬ ਆਗਿਆਕਾਰੀ ਜਿਵੇਂ ਵੱਡੇ ਨੇ ਕਹਿਤਾ ਨਾ ਅਸੀਂ ਵੀ ਕ੍ਰਿਕਟ ਖੇਡਦੇ ਹੁੰਦੇ ਸੀ ਬਹੁਤ ਕ੍ਰਿਕਟ ਖੇਡਦੇ ਅਤੇ ਜਦੋਂ ਕ੍ਰਿਕਟ ਦੇ ਸਾਰੇ ਨੇਮ ਪਤਾ ਮੈਨੂੰ ਕ੍ਰਿਕਟ ਦੇਖਣ ਦਾ ਪਤਾ ਹੈ ਸਭ ਪਤਾ ਅਤੇ ਪਤਾ ਕੀ ਹੈ ਅੱਗੇ ਕਹਿ ਦਿੰਦੇ ਸੀ ਆਪ ਤੋਂ ਵੱਡੇ ਨੇ ਕੀ ਹੈ ਤਾਂ ਜ਼ਰੂਰੀ ਮੰਨਣੀ ਹੈ ਉਹ ਗੱਲ ਠੀਕ ਹੈ ਲਾਈਕ ਸ਼ੇਅਰ ਕਮੈਂਟ ਅਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਹੋ ਅਤੇ ਪੁਰਾਣੇ ਨਵੇਂ ਸਾਰੇ ਕਰਿਓ ਕਮੈਂਟ ਅਤੇ ਨਾਲੇ ਵੀਡੀਓ ਦੱਸਿਆ ਕਰੋ ਸਾਨੂੰ ਵੀ ਸਾਡੇ ਵੀਡੀਓ ਤੁਹਾਨੂੰ ਕਿਹੋ ਜਿਹੇ ਲੱਗਦੇ ਆ ਵੀਡੀਓ ਤੁਹਾਨੂੰ ਚੰਗੇ ਲੱਗਣ ਤਾਂ ਵੀ ਦੱਸਿਆ ਕਰੋ ਅਤੇ ਵੀਡੀਓ ਦੇ ਵਿੱਚ ਕੋਈ ਨੁਕਸ ਹੋਏ ਤਾਂ ਸਾਨੂੰ ਤਾਂ ਵੀ ਦੱਸਿਆ ਕਰੋ ਅਤੇ ਅੱਜ ਦੀ ਮੰਨਿਓ ਆਰਾਮ ਆਰਾਮ ਕੱਲ੍ਹ ਨੂੰ ਮਿਲਾਂਗੇ ਇੱਕ ਨਈ ਵੀਡੀਓ 'ਚ ਨਈ ਸੁਬਹ ਕੇ ਸਾਥ ਬਾਏ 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 ਬਾਏ
ਕੱਲ ਹੈ ਮਹਾਂਸ਼ਿਵਰਾਤਰੀ। ਹਾਂ, ਕੱਲ ਮਹਾਂਸ਼ਿਵਰਾਤਰੀ ਦੀ ਸਾਰਿਆਂ ਨੂੰ ਢੇਰ ਸਾਰੀ ਵਧਾਈ ਤੇ ਸਾਰੇ ਮਿਲ ਜੁਲ ਕੇ ਵਰਤ ਰੱਖਾਂਗੇ ਕੱਲ ਨੂੰ ਆਪਾਂ। ਵਰਤ ਰੱਖੋਗੇ? ਹਾਂ, ਵਰਤ ਰੱਖਾਂਗੇ ਕੱਲ। ਵੇਖ ਕਿਵੇਂ ਦਿਸਿਆ ਕਾਲਾ ਕਾਲਾ ਵਿੱਚ, ਪਿੱਛੋਂ ਜਿਹੜਾ ਬੰਦਾ ਦਿਸਦਾ ਨਾ ਉਹਦਾ ਮੂੰਹ ਕਾਲਾ ਹੀ ਦਿਸਦਾ। ਆਹ ਦੇਖ ਮੇਰੇ ਤੋਂ ਬਾਅਦ ਜਸ਼ਨ ਅਤੇ ਜਸ਼ਨ ਤੋਂ ਬਾਅਦ ਤੂੰ। ਚੱਲ ਬਈ ਕੱਟ।